आपन देओ देहुरा आपने आप लगावे पूजा। जल ते तरंग तरंग ते है जल कहन सुनन को दूजा। गुरु प्यारे हो, गुरु सवारे हो, मेरा सतगुर नानक चैनल सबसक्राइब कर लियो ते वीडियो नू शेयर करियो, लाइक ते कमेंट भी जरूर करिया करो। संगत जी, जो अज आपां बेनतियां सांझियां करांगे, गुरमुखो कुछ खास तौर ते आप जी ने सरबण करनिया ने, ते गुरमुखो करोड़ां दा कर्ज भी हो जांदा है माफ़, ते गुरमुखो कदे एक चीज़ इस वल ध्यान दिओ, पातशाह मेरा करन फतेह बुलाओ। आरंभता करिए, आखो जी वाहिगुरु जी का खालसा वाहिगुरु जी की फतेह। गुरमुख प्यारिओ, तुसी सारे सूझवान हो, मेरे तो किते ज़्यादा पढ़े लिखे होवोंगे, दुनिया नू ज़्यादा नेड़े तो जानन वाले होवोंगे। मैं एक बेनती आप जी दे चरणा विच करनी चाहना। मैं बड़ा दुखी हुन्ना जदों आए दिन सोशल मीडिया ते मैं कोई ना कोई पोस्टां वेखदा। पोस्टां कहो जिहां जी, किसी धी का विआह आ पर घर दे विच पैसा कोई नहीं। आ हुणे हुणे मैनूं एक वीर ने दस्सिया आ कि 15 तरीक नूं एक भैण का विआह आ पर घर दे विच अत दी गरीबी होण दे कारण खाण नूं रोटी तक नहीं है, और धी का विआह भी है। समझ नहीं आ रही कि किवें धी का विआह किया जाए तो किवें अपनी रोटी पानी का एक टाइम की रोटी खा के दूजी का फिक्र पै जांदा है, तो धी का विआह किवें होवेगा। आए दिन सोशल मीडिया ते खबरां तुसी वेखदे होवोंगे, किसी का इलाज कराउण तो कोई असमर्थ बैठा है, किसी का इलाज नहीं हो रहा। इदां दीआं खबरां बहुत ज़्यादा जिहड़ियां ने चल रहीआं ने, ते उस तो इक्को गल जिहड़ी आ सिद्ध हुंदी है गुरमुखो, कि बंदा पैसे तो बड़ा दुखी है, पैसा नहीं है कोले। क्योंकि धन दौलत जे होवे किसी का दिल नहीं करता हुंदा कोई इदां पोस्ट पावे, जां किसी का दिल नहीं करता इदां अपनी वीडियो बना के बनवा के पावे, जां कोई भी हो जाए अपनी गरीबी का दूजे कोले हाल कोई बयान करना नहीं चाहता हुंदा शौक नाल, ये सिर्फ ते सिर्फ मजबूरियां बन जांदियां ने। अज दा जिहड़ा विशा आ करोड़ां दा कर्ज भी हो जांदा है माफ़। गुरमुखो, एक ते ओ हुंदा है भी बंदे सिर कर्ज चढ़ गया, पैसों का कर्ज चढ़िया, धन दौलत का कर्ज चढ़िया, बंदे की आ हालत जिहड़ी आ आर्थिक पक्षों बंदे की हालत कमज़ोर हो गई। तो गुरमुखो, बंदा जीवन पक्षों कमज़ोर हो गया, बंदे का जीवन डाउन हो गया। तो याद रखियो, ये चीज़ा किते ना किते सीखण नूं जरूर मिलदियां ने, इन्हां चीज़ों के विचों बड़ा कुछ सीखण नूं मिलदा आ। गुरमुखो, हुण इत्थे याद रखियो, मैं कुछ बेनतियां करनियां चाहना कि जदों बंदा परमात्मा नूं अरदास बेनती करे उहदा डर ना छड्डे, भटके ना। गुरमुखो, दुख भी दूर हो जांदे ने, जिहड़ा माड़ा मोटा कोई औखा समा आउंदा है ना, औखा समा भी टल जांदा है, ते पर रब दा पल्ला कदे ना छड्डे, कदे ना त्यागे। जे बंदा कहना मैं करोड़ां दा कर्ज भी चढ़ गया, हुण वेखो इत्थे मैं एक सच्ची घटना बयान करदिआं, एक साढ़े अखां देखदियां दी गल है। गुरमुखो, एक बंदा सी जिहड़ा कि आ लाटरियां भरवाउंदे हुंदे ना, जो भी किश्तां भरा लो, 1000 रुपया महीना ला लो, इदां इदां ਉਹ ਬੰਦੇ ਨੇ ਨਾ ਕੁਝ ਇਦਾਂ ਦਾ ਕੰਮ ਸ਼ੁਰੂ ਕੀਤਾ। ਚਲੋ 2-3 ਬੰਦੇ ਉਹਦੇ ਨਾਲ ਹੋਰ ਰਲ ਗਏ, ਉਹਨਾਂ ਨੇ ਨਾ ਕਾਫੀ ਪਿੰਡਾਂ ਦੇ ਵਿੱਚ ਇਦਾਂ ਉਹਨਾਂ ਨੇ ਪੈਸਾ ਇਕੱਠਾ ਕਰਕੇ ਮਤਲਬ ਕਿ ਲਾ ਲਿਆ। ਹਰ ਕਿਸੇ ਦੀ 1000 ਰੁਪਿਆ ਮਹੀਨਾ ਕਿਸ਼ਤ, ਕਿਸੇ ਦੀ 2000 ਰੁਪਿਆ ਮਹੀਨਾ। ਮਤਲਬ ਕਿ ਇੱਕ ਸਾਲ ਜਿਹੜਾ ਸੀ ਉਹਨਾਂ ਨੇ ਇਹ ਸਭ ਕੁਝ ਇਕੱਠਾ ਕੀਤਾ, ਇੱਕ ਸਾਲ ਇਹ ਸਭ ਕੁਝ ਉਹਨਾਂ ਦਾ ਚੱਲਿਆ। और याद रखियो कि जिहड़े नाल दे बंदे सी ना, जिहड़े बाद चो आके रले सी, वह बंदे सारा पैसा ला के ना भज गए, जिहड़े बंदे ने शुरू किया सी किस्तां लवाइयां लोकां तो, और वह बंदा विच बचाले फस गया। देखो जी, एक ते आम घर दे विचो सी, घर भी विक गया, लखां दा कर्जा सिर ते चढ़ गया, ते लोकां ने अपने पैसे लैण दे लई उहदे घर तक ते आण के बूहे भन दिते,
ਪੈਸੇ ਦੇ ਸਾਡੇ ਪੈਸੇ ਦੇ ਪੈਸੇ ਤੂੰ ਡੁਬੋਇਆ ਤੇਰੀ ਵਜ੍ਹਾ ਨਾਲ ਪੈਸੇ ਡੁੱਬੇ ਆ ਅਤੇ ਆਣ ਕੇ ਜੀ ਉਹਦਾ ਰੋਜ਼ ਦਾ ਜਲੂਸ ਕੱਢਿਆ ਕਰਨ ਵਿਚਾਰੇ ਦਾ ਅਤੇ ਆਖਰ ਜੀ ਉਹਨੂੰ ਪੈਸੇ ਭਰਨੇ ਪੈ ਗਏ ਕਿਵੇਂ ਨਾ ਕਿਵੇਂ ਕਰਕੇ ਵਿਚਾਰੇ ਨੇ ਭਰੇ ਸਾਡਾ ਵੀ ਉਹਦੇ ਨਾਲ ਥੋੜ੍ਹਾ ਬਹੁਤਾ ਲੈਣ ਦੇਣ ਜਿਹਾ ਹੈ ਸੀ ਚਲੋ ਅਸੀਂ ਤਾਂ ਆਪਣਾ ਮੰਗਿਆ ਨਹੀਂ ਵੀ ਚਲੋ ਕੋਈ ਗੱਲ ਨਹੀਂ ਇੱਕ ਤਾਂ ਬੰਦੇ 'ਤੇ ਟਾਈਮ ਹੀ ਪੈ ਗਿਆ ਅਤੇ ਜਦੋਂ ਉਹਨੂੰ ਇੱਕੋ ਗੱਲ ਕਹਿ ਦਿੱਤੀ ਵੀ ਜਦੋਂ ਤੇਰੇ ਕੋਲ ਹੋਏ ਉਦੋਂ ਦੇ ਦੀ ਕੋਈ ਗੱਲ ਨਹੀਂ ਅਸੀਂ ਤੈਨੂੰ ਲੋਕਾਂ ਵਾਂਗੂ ਸ਼ਰਮਿੰਦਾ ਨਹੀਂ ਕਰਨਾ ਆਪਣੀ ਸਮਝਦਾਰੀ ਨਾਲ ਆਪ ਹੀ ਦਿੱਤੀ ਦੇਖੋ 2014 ਤੋਂ ਲੈ ਕੇ ਉਹ ਬੰਦਾ ਫੇਲੀਅਰ ਹੋਇਆ ਅੱਜ 2022 ਵਿੱਚ ਆਣ ਕੇ ਉਸ ਬੰਦੇ ਦੇ ਪੈਰ ਤੱਕ ਨਹੀਂ ਲੱਗੇ ਉਦੋਂ ਤੱਕ ਦਾ ਉਖੜਿਆ ਹੋਇਆ ਅੱਜ ਤੱਕ 8 ਸਾਲ ਹੋ ਗਏ ਉਸ ਬੰਦੇ ਨੂੰ ਬਿਲਕੁਲ ਕੋਈ ਮੁਕਾਮ ਨਹੀਂ ਮਿਲਿਆ ਅੱਜ ਹੁਣ ਜਾ ਕੇ ਵਿਚਾਰਾ ਉਹ ਕਾਮਯਾਬ ਹੋਇਆ ਆਖਰ ਸਾਨੂੰ ਮਿਲਦਾ ਹੁੰਦਾ ਸੀ ਮੈਂ ਬੇਨਤੀ ਕਰ ਰਿਹਾ ਜੀ ਹੌਸਲਾ ਉਸ ਬੰਦੇ 'ਤੇ ਇੰਨਾ ਮਾੜਾ ਵਕਤ ਵੀ ਆ ਗਿਆ ਲੱਖਾਂ ਦਾ ਕਰਜ਼ ਵੀ ਚੜ੍ਹ ਗਿਆ ਘਰ ਤੱਕ ਵੀ ਵਿਕ ਗਿਆ ਔਰ ਹੋਰ ਅਤੇ ਹੋਰ ਦਿਹਾੜੀਆਂ ਕਰਨ ਤੋਂ ਮਜਬੂਰ ਹੋ ਗਿਆ ਬੱਚਾ ਪੜ੍ਹਾਈਆਂ ਤੋਂ ਹਟਾ ਕੇ ਕੰਮਾਂ 'ਤੇ ਲਾ ਦਿੱਤਾ ਕਿ ਕੁਝ ਨਾ ਕੁਝ ਕਰਜ਼ ਉਤਰੇ ਪਰ ਗੁਰਮੁਖੋ ਬੱਚਿਆਂ ਦੀ ਪੜ੍ਹਾਈ ਵਾਲੀ ਉਮਰ ਚਲੀ ਗਈ ਮੈਂ ਉਹਨੂੰ ਮਿਲਣਾ ਅਤੇ ਇੱਕੋ ਗੱਲ ਕਹਿਣੀ ਵੀ ਘਬਰਾਈ ਨਾ ਡੋਲੀ ਨਾ ਉਹ ਇੱਕੋ ਗੱਲ ਕਿਹਾ ਗਿਆ ਉਹ ਕਹਿੰਦਾ ਕੋਈ ਗੱਲ ਨਹੀਂ ਉਹ ਨੀਲੀ ਛੱਤ ਵਾਲਾ ਹੈ ਨਾ ਆਪਣੇ ਨਾਲ ਉਹ ਪਰਮਾਤਮਾ ਹੈ ਨਾ ਮੈਂ ਕਈ ਵਾਰੀ ਸੋਚਿਆ ਵੀ ਦੇਖੋ ਪਰਮਾਤਮਾ 'ਤੇ ਭਰੋਸਾ ਹੈ ਅਤੇ ਗੁਰਮੁਖੋ ਐਸੀ ਰੱਬ ਨੇ ਕਿਰਪਾ ਕੀਤੀ ਅਤੇ ਅੱਜ ਉਸ ਬੰਦੇ ਕੋਲ ਜਿੰਨਾ ਮੁਕਾਮ ਉਹਦਾ ਗੁੰਮਿਆ ਸੀ ਨਾ ਜਿੰਨਾ ਉਹਦਾ ਸਭ ਕੁਝ ਗੁੰਮਿਆ ਸੀ ਅਤੇ ਗੁਰਮੁਖੋ ਉਹ ਸਭ ਕੁਝ ਉਹਦੇ ਕੋਲ ਵਾਪਸ ਆ ਗਿਆ ਪਰ ਉਹਨੇ ਰੱਬ ਦਾ ਲੜ ਨਹੀਂ ਛੱਡਿਆ ਰੱਬ ਦੇ ਘਰ ਦੀ ਗੱਲ ਕਰਨੀ ਨਹੀਂ ਛੱਡੀ ਗੁਰਮੁਖੋ ਭਰੋਸਾ ਨਹੀਂ ਡੁਲਾਇਆ ਰੱਬ ਦੇ ਦਰ ਤੋਂ ਭਰੋਸਾ ਨਹੀਂ ਉਹਨੇ ਛੱਡਿਆ ਅਤੇ ਗੁਰਮੁਖੋ ਸਭ ਕੁਝ ਉਹਨੇ ਹਾਸਲ ਕੀਤਾ ਸਭ ਕੁਝ ਉਹਨੂੰ ਰੱਬ ਦੇ ਦਰ ਤੋਂ ਮਿਲਿਆ ਸਭ ਕੁਝ ਪਰਮਾਤਮਾ ਦੇ ਦਰ ਤੋਂ ਮਿਲਿਆ ਇਹ ਹੁੰਦੀ ਹੈ ਰੱਬ ਦੇ ਘਰ ਦੀ ਸਿਫਤ ਕਰਨ ਵਾਲਿਆਂ ਦੀ ਹਾਲਤ ਜਿਹੜੇ ਰੱਬ ਦੇ ਘਰ ਦੀ ਸਿਫਤ ਕਰਦੇ ਨੇ ਜਿਹੜੇ ਰੱਬ ਦੇ ਦਰ ਨਾਲ ਜੁੜ ਪੈਂਦੇ ਨੇ ਗੁਰਮੁਖੋ ਮੇਰੇ ਪਾਤਸ਼ਾਹ ਉਹਨਾਂ 'ਤੇ ਮਿਹਰਾਂ ਕਰ ਦਿੰਦੇ ਨੇ ਉਹਨਾਂ ਦੇ ਵਿਸ਼ਵਾਸ ਨੂੰ ਵੀ 4 ਚੰਦ ਲਾ ਦਿੰਦੇ ਨੇ ਮੈਂ ਕਹਿੰਦਾ ਵੀ ਮਾੜੇ ਤੋਂ ਮਾੜਾ ਸਮਾਂ ਵੀ ਆ ਜਾਏ ਦੁੱਖ ਰੋਗ ਵੀ ਆ ਜਾਏ ਪਰ ਉਸ ਰੱਬ ਨੂੰ ਕਹਿਣਾ ਨਾ ਛੱਡੋ ਕਿ ਠੀਕ ਕਰ ਠੀਕ ਕਰ ਠੀਕ ਕਰ ਉਹ ਆਪਣੇ ਆਪ ਕਰੇਗਾ ਕਰੋੜਾਂ ਦਾ ਕਰਜ਼ ਵੀ ਚੜ੍ਹ ਜੇ ਉਹਦਾ ਦਰ ਨਾ ਛੱਡੋ ਗੁਰਮੁਖੋ ਉਸ ਪਰਮਾਤਮਾ ਨੂੰ ਕਹੋ ਮੈਂ ਕਈ ਵਾਰੀ ਵੇਖਿਆ ਮਾੜੇ ਮੋਟੇ ਪੈਸੇ ਸਿਰ 'ਤੇ ਚੜ੍ਹ ਜਾਣ ਨਾ ਬੰਦੇ ਖੁਦਕੁਸ਼ੀ ਕਰ ਜਾਂਦੇ ਨੇ ਦੇਖੋ ਇਹ ਸਰਾਸਰ ਗਲਤ ਗੱਲ ਹੈ ਇੱਦਾਂ ਨਹੀਂ ਕਰਨਾ ਚਾਹੀਦਾ ਖੁਦਕੁਸ਼ੀ ਕਿਸੇ ਮਸਲੇ ਦਾ ਹੱਲ ਨਹੀਂ ਕਿਸਾਨ ਭਰਾ ਖੁਦਕੁਸ਼ੀ ਕਰਦੇ ਨੇ ਇੱਕ ਬੇਨਤੀ ਮੈਂ ਕਰਨੀ ਚਾਹੁੰਦਾ ਜਦੋਂ ਤੇ ਫੁਕਰੀਆਂ ਮਾਰਨੀਆਂ ਨੇ ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਕਿ ਬਿਨਾਂ ਗੱਲ ਤੋਂ ਹੋਸ਼ੇਬਾਜ਼ੀਆਂ ਵਿੱਚ ਆ ਜਾਂਦੇ ਨੇ ਸ਼ੋਸ਼ੇਬਾਜ਼ੀਆਂ ਕਰਦੇ ਨੇ ਜਦੋਂ ਤੇ ਪੈਲਸਾਂ ਵਿੱਚ ਵਿਆਹ ਕਰਨੇ ਨੇ ਜਦੋਂ ਤੇ ਲਲਕਾਰੇ ਮਾਰਨੇ ਨੇ ਭੰਗੜੇ ਪਾਉਣੇ ਨੇ ਨਵੀਆਂ ਗੱਡੀਆਂ ਖੇਤਾਂ ਵਿੱਚ ਭਜਾਉਣੀਆਂ ਨੇ ਲਲਕਾਰੇ ਮਾਰਨੇ ਦਾਰੂ ਪੀ ਕੇ ਉਦੋਂ ਤੇ ਜੱਟ ਨੇ ਅਤੇ ਜਦੋਂ ਕੇਵਲ ਅਤੇ ਕੇਵਲ ਆਰਥਿਕ ਪੱਖੋਂ ਕਮਜ਼ੋਰ ਹੋ ਜਾਂਦੇ ਨੇ ਲਿਮਟਾਂ ਦੇ ਵਿਆਜ ਮਾਰ ਲੈਂਦੇ ਨੇ ਉਸ ਵੇਲੇ ਗਰੀਬ ਕਿਸਾਨ ਬਣ ਜਾਂਦੇ ਨੇ ਇਹ ਮੇਰੀ ਗੱਲ ਉਹਨਾਂ ਨੂੰ ਬੁਰੀ ਲੱਗੂਗੀ ਜਿਹੜੇ ਹੋਸ਼ੇਪਣ ਦੇ ਵਿੱਚ ਆ ਕੇ ਕਾਰਜ ਕਰਦੇ ਨੇ ਮੈਂ ਬੇਨਤੀ ਕਰਦਾ ਹੁੰਦਾ ਕਿ ਆਪਣੀ ਜਿਹੜੀ ਆ ਨਾ ਪੈਰਵੀ ਉਸ ਹਿਸਾਬ ਨਾਲ ਕਰੀਏ ਜਿੰਨਾ ਕੁ ਅਸੀਂ ਝੱਲ ਜਾਈਏ ਇਹੋ ਜਿਹੇ ਹਿਸਾਬ ਨਾਲ ਕੰਮ ਨਾ ਕਰੀਏ ਕਿ ਸਾਨੂੰ ਦੂਸਰੇ ਪੱਖੋਂ ਕਮਜ਼ੋਰ ਹੋਣਾ ਪੈ ਜਾਏ ਅਤੇ ਅਸੀਂ ਲੋਕਾਂ ਅੱਗੇ ਹੱਥ ਟੱਡ ਕੇ ਪੈਸੇ ਮੰਗਣ 'ਤੇ ਮਜਬੂਰ ਹੋ ਜਾਈਏ ਇੱਦਾਂ ਦੇ ਕਾਰਜ ਨਾ ਕਰੀਏ ਗੁਰਮੁਖੋ ਮੈਂ ਕਹਿੰਦਾ ਵੀ ਪੈਰ ਨਾ ਛੱਡੋ ਰੱਬ ਨੂੰ ਅਰਦਾਸ ਕਰਨੀ ਨਾ ਛੱਡੋ ਉਹਦਾ ਦਰ ਨਾ ਛੱਡੋ ਮਾੜੇ ਤੋਂ ਮਾੜੇ ਸਮੇਂ ਵਿੱਚ ਵੀ ਰੱਬ ਦਾ ਪੱਲਾ ਪਕੜੀ ਰੱਖੋ ਉਹਨੂੰ ਕਹੋ ਇਹ ਤੂੰ ਹੀ ਕਰਨਾ ਤੂੰ ਹੀ ਸਵਾਰਨਾ ਪਾਤਸ਼ਾਹ ਕਰ ਕਿਰਪਾ ਆਪੇ ਕਰੂਗਾ ਕਿਰਪਾ ਗੁਰਮੁਖੋ ਡੋਲਿਓ ਨਾ ਡੋਲਣ ਵਾਲਾ ਬੰਦਾ ਹਮੇਸ਼ਾ ਕੋਈ ਨਾ ਕੋਈ ਗਲਤ ਕੰਮ ਕਰਦਾ ਅਤੇ ਜੇ ਬੰਦਾ ਡੋਲੇ ਨਾ ਆਪਣੇ ਮਨ ਨੂੰ ਸਥਿਰ ਰੱਖੇ ਪਿਆਰਿਓ ਮੇਰੇ ਸਤਿਗੁਰੂ ਦੀ ਬਾਂਹ ਫੜ ਕੇ ਰੱਖਦੇ ਨੇ ਹੋ ਸਕਦਾ ਆਪਣੀ ਇਹ ਪਰਖ ਹੀ ਹੋਵੇ ਇਸ ਗੱਲ ਨੂੰ ਹਮੇਸ਼ਾ ਧਿਆਨ ਵਿੱਚ ਰੱਖਿਓ ਗੁਰਮੁਖੋ ਇਹ ਦੁਨਿਆਵੀ ਕਰਜ਼ ਕੀ ਨੇ ਦੁਨਿਆਵੀ ਪੈਸੇ ਦੀ ਤੰਗੀ ਕੀ ਹੈ ਮੈਂ ਕਹਿੰਦਾ ਅਸਲੀ ਕਰਜ਼ ਉਹ ਹੋਵੇ ਗੁਰਮੁਖੋ ਜੋ ਆਪਾਂ ਧਰਤੀ 'ਤੇ ਆ ਗਏ ਪਰਮਾਤਮਾ ਦਾ ਸ਼ੁਕਰਾਨਾ ਤੱਕ ਨਹੀਂ ਕੀਤਾ ਸਗੋਂ ਉਸ ਤੋਂ ਟੁੱਟ ਕੇ ਬੈਠ ਗਏ ਅਸਲੀ ਕਰਜ਼ 'ਤੇ ਉਹ ਹੈ ਜੋ ਪਰਮਾਤਮਾ ਦਾ ਆਪਾਂ ਚੁਕਾਉਣਾ ਹੈ ਉਹਦੇ ਨਾਲ ਜੁੜਨਾ ਹੀ ਉਹਦਾ ਕਰਜ਼ ਉਤਾਰਨਾ ਹੈ ਉਹਦੇ ਨਾਲ ਟੁੱਟ ਜਾਣਾ ਉਹਦੇ ਵੱਲ ਅਕਿਰਤ ਘਣਤਾ ਦਾ ਇੱਕ ਹੋਰ ਵਿਆਜ ਚਾੜਨ ਦੇ ਬਰਾਬਰ ਹੈ ਗੁਰਮੁਖੋ ਇਸ ਗੱਲ ਨੂੰ ਯਾਦ ਰੱਖਿਓ ਸਤਿਗੁਰੂ ਮੇਰਾ ਕਰਨ ਮਾੜੇ ਤੋਂ ਮਾੜੇ ਸਮੇਂ ਵਿੱਚ ਵੀ ਕਦੇ ਲੜ ਨਾ ਛੱਡੀਏ ਉਹਦਾ ਦਰ ਨਾ ਤਿਆਗੀਏ
सतगुरु रहमता करन चैनल सबसक्राइब करके रखियो जी। मेरा सतगुरु नानक अगे भी करवा दिओ, वीडियो नू शेयर करियो, लाइक ते कमेंट भी जरूर करियो, बेनतियां करो। परवान आखो जी वाहिगुरु जी का खालसा वाहिगुरु जी की फतेह।